आजा आजा छेती कर। ओ छेती दा करा मां मेरी मेनू दस्ता दे तुमनू लेके किथे जा रही हां। तैनू लेके जाऊंगा टट्ठे खू च और किथे लेके जाना गल्ले नहीं समझदा किसे वे तू दिमाग खान लग गया। ओ बेबे पुछिया मैं ता भी किथे लेके जा खिच्ची जाने तू मेनू तैन तो सवाल पाउने हुंदे ने सर ने सवाल पाउंदा रहना किथे लेके जाऊंगी किथे लेके जाऊंगी किथे ता तैनू लेके जाऊंगी ओ ले इथे ले जाना मैं नहीं बोलदा हुण कम दी गल नहीं कोई करन दा तू मेनू खंदा बस कर राह च दिमाग खा जाने। बापू जी धक्के लैके गई है नाले वीरे नूं ओ खबरा भाई किथे उजड़ूगी दस किथे गई है मेनू तां कोई समझ नहीं आउंदी। चल चल रौला नहीं पाउंदे हुंदे सौ पढ़दे ने गल्लां हुंदियां ने मैं तैनूं दस्सां तेरे पढ़दे दी मैनूं पता लग्गा हैगा खर्जा चुप कर हुण नहीं प्रीत करी आए। हां चाची आ जा लंगे अंदर आ जा आ जा आ जा आ जा आ जा करी आए आ जा चाची आ जा लंगे आ जा भाई आ गए भाई आ गए बैठ चाची मेरे हाँ दस प्रीत तू बुलाए सन मैं तां बुलाया दी चाची हाँ देखो भाई मगर भाई तैनू भी पती है हाँ घरे सोडे किन्ना कलेस रहिंदा है ना एवें माड़ी मोटी कोई 19-21 गल हो गई सारी उम्र दे कबन्ने नूड़े जाऊंगे। मैं तां भाई इन्हां नूं यही गल कहनी आ फिर मेरी कोई मानदा नहीं तैनू पता तां हैगा मेरी किथे चलण दिंदे ने इक्को कुड़ी आ ओह भरजाई करनी जी है ए बुढ़ा ते इन्हां ने एका कर रख्या मैं तां कल्ली कढ रखी इन्हां ओ बेबे मेरे ते का तूं इन्ने चढ़ के तूं हर गल च बे सिर ते चढ़नों के कसर रहेगी तैनूं दिसिया नहीं है अज तेरे साले ने पिस्तौल लेदे ने मेरे सिर ते ला लिया कहिंदे तेरे सिर विच दी गोली कढ दूं हले मगर कसर नहीं कोई किसे गल दी हजे मैं यकीन कर लैणा ते देख भाई मगर जदों गल इत्थे तक वग गई पर नमेड़ के इक पासा करो क्यों एवें रोज़ दा के कंजर कलेस करया करें रही गल रिश्ते दी तैनूं मैं कराऊंगी रिश्ता एन वधिया टॉप दा रिश्ता ताकड़े घरों रिश्ता देख ला भाई मगर तेरा घर भर देणगे 20 किल्लियां दी मालक ने कुड़ी होर दस तैनूं की चाहीदा नहीं मां आ काम बस ले गए मैनूं इत्थे तूं वे ओहो मेरी गल सुन लै है मौका है हुण ये वेला जे केरा खुंज घट च मुड़के नहीं आना मार ले बाजी हुण टाइम है जे मैनूं पहलां पता हुंदा ना भी आ गल करनी आ मैं जमी नहीं तेरे नाल आउंदी नाले तू कुड़ी है तू महीने दी आप उरे बैठी आ मैनूं कहिंदा रिश्ता कराऊंगी तू वगे जब दे करे आ बन्ने हा तां मैनूं ना बुलाओ तां इन्हां कम्मां च गल्लां देखदा सुडियां बोलना ना जे तुसीं करदे मेरे नाल घरों कहिंदे कितें कम्म जाणा कितें कम्म जाणा वे मगरा गल तां सुन लै रुक जाणा मेरी तुर भी गया हुण तूं देख लै चाची मैं तां सोडे भले दी सोचिया ती मैनू लगता सोडे कर्मा च भी ना छेत्र खानी लिखिया खाई जाओ छेत्र मैनू की है ਨਿਓ ਗੰਦੀ ਲਾਗ ਨਹੀਂ ਮੰਦੀ ਨਾ ਇਹਦਾ ਬਾਪ ਮੰਨੇ ਮੈਂ ਕਿਹਦੇ ਟੱਕਰ ਮਾਰਾਂ ਤੈਨੂੰ ਕਹਿ ਤਾਂ ਹੈਗਾ ਦੀ ਚਾਚੀ ਵੀ ਮਨਾ ਲਈ ਤੂੰ ਵੀ ਘੱਟ ਨਹੀਂ ਹੈਗੀ ਹੁਣ ਲੜਨ ਨੂੰ ਤਾਂ ਤੂੰ ਸ਼ੇਰਾਂ ਵਰਗੀਆਂ ਇਕੱਲੀ ਇੰਨਾ ਕੰਮ ਵੀ ਨਹੀਂ ਤੂੰ ਕਰ ਸਕਦੀ ਮੈਨੂੰ ਕੀ ਆ ਖਾਓ ਛਿੱਤਰ ਹਾਂ ਕੀ ਲੈ ਕੇ ਮੇਰੇ ਉੱਥੇ ਵੇ ਮਗਰਾ ਇੱਕ ਮਿੰਟ ਗੱਲ ਤਾਂ ਸੁਣ ਲੈ ਮੇਰੀ ਉਹ ਸੁਣੀ ਹੋਈ ਹੈ ਤੇਰੀ ਗੱਲ ਬੇਬੇ ਵੇ ਸੁਣ ਤਾਂ ਲੈ ਤੇਰੇ ਫਾਇਦੇ ਦੀ ਉਹ ਕਹਿੰਦੀ ਮਾੜੀ ਗੱਲ ਤਾਂ ਨਹੀਂ ਕਹਿੰਦੀ ਜੀ ਮੈਨੂੰ ਤਾਂ ਲੋੜ ਨਹੀਂ ਫਾਇਦੇ ਦੀ ਮੈਂ ਤਾਂ ਹੀ ਠੀਕ ਆ ਲੈ ਦੇਖ ਲੈ ਕਿਵੇਂ ਭੱਜਿਆ ਹੈਗਾ ਅੱਗ ਲੱਗੀ ਵਾਲਾ ਭੱਜਾ ਨਾ ਫਿਰ ਕਹੇ ਕੇ ਕੁਛ ਲਿਆਉਣੀ ਆ ਕਰਦੀ ਕੁਛ ਹੋ ਰਿਹਾ ਮੇਰੇ ਨਾਲ ਦੇਖ ਕਿ ਸੱਪ ਲੜ ਗਿਆ ਕੋਈ ਗੱਲ ਤਾਂ ਕਰਨ ਦੇ ਜਾਂਦਾ ਕਰਕੇ ਗੱਲ ਕਰਨ ਦੇ ਤਾਂ ਹਜੇ ਗੱਲ ਰਹੇਗੀ ਕਰਨ ਕਿ ਨਹੀਂ ਦੇਖ ਲੈ ਕਿਵੇਂ ਜਲੂਸ ਕਰਦਾ ਮੇਰਾ ਹੈ ਤੂੰ ਕਰਦੇ ਮੇਰਾ ਜਲੂਸ ਮੈਂ ਨਹੀਂ ਕਰਦਾ ਬੇਬੇ ਚੰਗੇ ਦਾ ਤਾਂ ਟਾਈਮ ਹੀ ਨਹੀਂ ਰਿਹਾ ਮੈਨੂੰ ਤਾਂ ਲੋੜ ਨਹੀਂ ਮੇਰੇ ਚੰਗੇ ਦੀ ਬਸ ਸਭ ਦਾ ਮੈਂ ਤਾਂ ਜਿਹੇ ਜਾਗਾ ਠੀਕ ਹਾਂ ਦੇਖ ਲੈ ਕਿਵੇਂ ਕੁਛ ਕਰਦਾ ਫਿਰਦਾ ਹੈ ਜਿਉਂਦਾ ਰਹਿ ਪੁੱਤ ਓਏ ਆਰਾਮ ਆ ਗਿਆ ਦੇਖੀ ਤੇਲ ਨਾਲ ਮੇਰੇ ਸਿਰ ਨੂੰ ਮੇਰੇ ਤਾਂ ਸਿਰ ਖੋਖਲਾ ਹੋ ਗਿਆ ਇਹ ਮਾੜੀ ਤੀਵੀ ਨਾਲ ਬੋਲ ਦੇਦਾ 10 ਮਿੰਟ ਨਹੀਂ ਖੜਿਆ ਹੈਗਾ ਐਡਾ ਐਡਾ ਬਾਪ ਵਰਗਾ ਘਰੇ ਪਤਾ ਨਹੀਂ ਕਿ ਬੜੀਆਂ ਤਰੀਆਂ ਹੋਈਆਂ ਨੇਗੀਆਂ ਉਹ ਨਾ ਮੇਰਾ ਘਰ ਪੱਟ ਮੇਰੀ ਮਾਂ ਨਾ ਘਰ ਪੱਟ ਮੇਰਾ ਤੂੰ ਜਾਣਦੇ ਤੂੰ ਜਾਣਦੇ ਹੈ ਦੱਸ ਚੰਗਾ ਭਲਾ ਕੁੜੀ ਸਾਕ ਕਰਾਉਂਦੀ ਸੀ ਉਹਦੇ ਮਗਰ ਭੱਜਿਆ ਫਿਰਦਾ ਉਹਨੂੰ ਆ ਕੱਲਾ ਮੌਤ ਨਾ ਉਹਦੀ ਮੈਂ ਨਾ ਬਣੇ ਨਾ ਕਰੇ ਬਾਪੂ ਜੀ ਉਹ ਆ ਗਿਆ ਵੀਰਾ ਆ ਗਿਆ ਭਈ ਦੇਖ ਉਹ ਹੋ ਰਿਹਾ ਉਹ ਮੁੰਡੇ ਹੋ ਰਿਹਾ ਮੇਰੇ ਲੋ ਹਾਂ ਬਾਪੂ ਆ ਇਧਰ ਮੈਨੂੰ ਐ ਦੱਸ ਤੂੰ ਕਿੱਥੇ ਗਿਆ ਸੀ ਹੁਣ ਉਹ ਮੇਰੀ ਮਾਂ ਫਿਰ ਗਿਆ ਪੰਗੇ ਕਰਦੀ ਪਟਵਾਰ ਕੇ ਘਰੇ ਲੈ ਗਈ ਕਹਿੰਦੀ ਉਹਦੀ ਕੁੜੀ ਤੈਨੂੰ ਰਿਸ਼ਤਾ ਕਰਾਊਗੀ ਉਹ ਤਾਂ ਧੱਕੇ ਖਾਂਦੀ ਫਿਰਦੀ ਆ ਨਾ ਉਹਨੂੰ ਪੁੱਛਣ ਵਾਲਾ ਹੋਵੇ ਕੱਲ ਦਾ ਦੇ ਤੋਂ ਅੜ ਕੇ 10,000 ਰੁਪਈਆ ਲੈ ਗਿਆ ਹੈ ਕਹਿੰਦੀ ਮੇਰੀ ਬਾਂਹ ਤੋੜਤੀ ਅੱਜ ਤੂੰ ਉਹਨਾਂ ਦੇ ਘਰੇ ਹਿਣਕਦੀ ਜਾਨੀ ਦੱਸ ਸ਼ਰਮ ਦਾ ਘਾਟਾ ਉਹਨੂੰ ਸ਼ਰਮ ਦਾ ਘਾਟਾ ਨਹੀਂ ਹੈਗਾ ਕਹਿੰਦਾ ਧੱਕੇ ਖਾਂਦੀ ਫਿਰਦੀ ਹੈ ਵੀ ਤੁਸੀਂ ਆਪਦੀ ਸ਼ਰਮ ਪੱਲੇ ਰੱਖੋ ਮੈਂ ਤਾਂ ਬੇਸ਼ਰਮੇ ਠੀਕ ਹਾਂ ਨਹੀਂ ਤੇਰੇ ਤੋਂ ਵੱਡੀ ਬੇਸ਼ਰਮ ਕੌਣ ਹੋਊਗੀ ਤੂੰ ਬਿਨਾਂ ਬੁਲਾਏ ਧੱਕੇ ਖਾਣ ਜਾਨੀ ਉਹਨਾਂ ਦੇ ਦੱਸ ਪਹਿਲਾਂ ਮੈਨੂੰ ਕੀ ਕਰਨ ਗਈ ਸੀ ਹੈ ਕਿਸੇ ਨੇ ਬੁਲਾਈ ਸੀ ਤੂੰ ਵੇ ਮੈਂ ਤਾਂ ਜਾਊਂਗੀ ਸੋਡਾ ਕਿ ਨੂਣ ਮੱਚਦਾ
ਬਸ਼ਰਮਾ ਚਾਹੇ ਨਾ ਬਸ਼ਰਮਾ, ਤੁਸੀਂ ਨੇ ਕਿਵੇਂ ਟੰਡੀਆਂ ਲੈਣੀਆਂ ਨੇ? ਤੁਸੀਂ ਬੈਠੇ ਰਹੋ ਏਕਾ ਕਰਕੇ। ਨਹੀਂ ਜਾਈ ਜਾ, ਤੂੰ 20 ਵਾਰੀ ਜਾਈ ਜਾ ਮੇਰੇ ਕੋਲ ਤਾਂ ਘਰ ਪਾਲਾ ਜਾ ਕੇ ਉੱਥੇ ਹੈ। ਪਰ ਜੇ ਤੈਨੂੰ ਐ ਵੀ ਰਿਸ਼ਤਾ ਲੈ ਲੂੰ ਮੁੰਡੇ ਦਾ, ਰਿਸ਼ਤਾ ਨਹੀਂ ਮੈਂ ਲੈਣਾ ਦਿੰਦਾ। ਉਰੇ ਖੰਗਣ ਨਹੀਂ ਦਿੰਦਾ ਬਈ, ਖੰਗਣ ਦੇਊਂਗਾ ਮੈਂ ਕਿਸੇ ਨੂੰ? ਆਹੋ ਮਾਰਦੀਆਂ ਗੱਲਾਂ ਜਿਹੜੀਆਂ ਤੂੰ ਲਾ ਦੇ ਪੁੱਤ, ਤੇਲ ਲਾ ਦੇ ਮੜ ਜਾ, ਕਾਹਨੂੰ ਇਹਦੇ ਨਾਲ ਭੌਂਕਣਾ ਸੜੀ ਹੋਈ ਤੀਵੀਂ ਵਾਲਾ। ਲਾਸ ਪੈ ਜਾ ਬਾਪੂ। ਹੋਰ ਆ, ਮੇਰਾ ਤਾਂ ਪਹਿਲੀ ਦਿਮਾਗ ਖੋਖਲਾ ਹੋਇਆ ਪਿਆ, ਇਹ ਪਤਾ ਨਹੀਂ ਕੀ ਖਾਂਦੀ ਆ। ਲੈ ਕਹਿੰਦਾ ਰਿਸ਼ਤਾ ਨਹੀਂ ਮੈਂ ਲੈਣ ਦਾ, ਨਾ ਰਿਸ਼ਤਾ ਤਾਂ ਮੈਂ ਤੇਰੀ ਲੈਣ ਲਊਂਗੀ, ਤੈਨੂੰ ਪੁੱਛ ਕੇ ਰਿਸ਼ਤਾ ਲਊਂ, ਤੈਨੂੰ ਤਾਂ ਪਤਾ ਲੱਗਣਾ ਕਦੋਂ ਮੈਂ ਰਿਸ਼ਤਾ ਲੈ ਲਊਂਗੀ। ਘੋਗੜ ਨੂੰ ਦੇਖਿਓ ਬਾਪੂ ਜੀ ਕਿਵੇਂ ਪੁੱਠੇ ਸਿੱਧੇ ਨਾਮ ਲੈਂਦੀ ਆ ਬੇਬੇ। ਉਹ ਕਾਹਨੂੰ ਮੱਲ ਭੌਂਕੀ ਜਾਣਦੇ, ਇਹ ਤਾਂ ਆਦਤ ਆ ਭੌਂਕਣ ਦੀ, ਇਹ ਤਾਂ ਮੂੰਹ 'ਚ ਇੱਟ ਥੁੱਲਣ ਦੀ, ਜੇ ਫਿਰ ਵੀ ਭੌਂਕੀ ਜਾਊਗੀ ਅਸੀਂ ਜੀ ਚੰਦਰੀ ਤੀਵੀਆਂ। ਮੈਂ ਤੈਨੂੰ ਦੱਸਾਂਗਾ। ਸਹੀ ਗੱਲ ਆ ਬਾਪੂ ਜੀ। ਹਾਂ ਲੈ ਅੰਦਰੋਂ ਅੰਦਰੋਂ ਤਾਂ ਸਾਫ਼ ਸਫਾਈ ਹੋ ਗਈ, ਇੱਕ ਰੱਬ ਵੀ ਰੋਜ਼ ਇਹ ਪਾ ਦਿੰਦਾ ਮੀਂਹ, ਆਏ ਨਹੀਂ ਹੈਗਾ ਵੀ ਰਾੜਾ ਜਾ ਦੇ ਦੇ, ਗਰਮਾਇਸ਼ ਉਦੋਂ ਜ਼ਿਆਦਾ ਕਰਖੀ ਹੈਗੀ, ਕੰਮੇ ਨਿਬੜਦੇ। ਇੱਕ ਜ਼ਹਿਰ ਦਾ ਕਿਹੜਾ ਜੀ ਲੱਗਦਾ ਗਾ, ਕੰਮ ਕਰਨ ਨੂੰ ਵੀ ਨਹੀਂ ਜੀ ਕਰਦਾ ਹੈਗਾ, ਮੇਰਾ ਤਾਂ ਕੰਮ ਕਰਨ ਨੂੰ ਵੀ ਕਿਵੇਂ ਜੀ ਕਰੇ। ਕੁੜੀ ਬਾਹਰ 'ਚ ਬੈਠੀ ਹੁੰਦੀ ਹੈ, ਜਦ ਜ਼ਹਿਰ ਉਹਦੀ ਸਾਰਾ ਦਿਨ ਊਂ ਹੀ ਦਿਮਾਗ ਹੋਰੇ ਪਾਸੇ ਚੱਲੀ ਜਾਂਦਾ ਗਾ। ਲੈ ਪੰਗਾ ਛੱਡ ਰਿਹਾ ਗਾ, 10 ਕੱਲੀ ਜਾਣੀ ਆ, ਹੁਣ ਦੱਸ ਹੋਰ ਕੀ ਕੰਮ ਕਰਾਂ ਹੁਣ। ਬੇ ਮੰਗੇ ਤਾਂ ਕਿੱਧਰ ਮੂੰਹ ਚੱਕਿਆ ਗਾ? ਉਹ ਮਾਤਾ ਮੈਂ ਤਾਂ ਕਚਹਿਰੀਆਂ 'ਚ ਜਾ ਕੇ ਆਉਣਾ। ਕਚਹਿਰੀਆਂ 'ਚ ਹੋਰ ਕੀ ਕਰਨ ਜਾਂਦਾ ਗਾ? ਉਹ ਹੁਣ ਜਾਣੀ ਪਊਗਾ, ਉਹਨਾਂ ਨਾਲ ਨਮੇੜਾ ਵੀ ਕਰਨਾ। ਮੈਂ ਤਾਂ ਸਰਪੰਚ ਸਰਪੁੰਚ ਨੂੰ ਸਭ ਨੂੰ ਮਿਲਿਆ ਆ। ਅੱਛਾ ਹੁਣ ਤੂੰ ਨਮੇੜੇ ਕਰਨ ਲੱਗ ਗਿਆ, ਆਪੇ ਮੈਂਬਰ ਸਰਪੰਚ ਬਣ ਗਿਆ ਚੌਧਰੀ। ਨਮੇੜਾ ਤਾਂ ਹੁਣ ਕਰਨਾ ਪਊਗਾ ਬੀਬੀ, ਜਾਂ ਗੱਲ ਲਵੇ ਲੱਗਦੀ ਤਾਂ ਦੀਂਦੀ ਨਹੀਂ। ਚੱਲ ਕੋਈ ਨਾ ਪੁੱਤ, ਆਪਾਂ ਸਰਪੰਚ ਨਾਲ ਗੱਲ ਕਰਕੇ ਨਾ ਗੱਲ ਨੂੰ ਲਵੇ ਲਾਵਾਂਗੇ। ਪੁੱਤ ਵਾਧਾ ਨਹੀਂ ਵਧਾਇਆ ਕਰਦੇ ਮੇਰਾ ਪੁੱਤ। ਉਹਨਾਂ ਨਾਲ ਤਾਂ ਮੇਰੀ ਗੱਲ ਹੋ ਗਈ, ਉਹ ਤਾਂ ਕਹਿੰਦਾ ਬਸ ਸਮਾਨ ਲਿਆਵਾਂਗੇ ਚੱਕ ਕੇ। ਬੇ ਬੋਲੇ ਬੰਦੇ, ਸਮਾਨ ਤਾਂ ਛੱਡ ਕੇ ਆਉਂਦੇ ਨੇ ਧੀਆਂ ਦਾ, ਚੱਕ ਕੇ ਨਹੀਂ ਲਿਆਇਆ ਕਰਦੇ। ਨਾ ਇਹ ਰੋਜ਼ ਰੋਜ਼ ਵਿਆਹ ਕਰਨਾ ਸੌਖਾ ਨਹੀਂ ਪਿਆ ਪੁੱਤ, ਇੱਕ ਵਾਰੀ ਇਹ ਹੁੰਦਾ ਹੁੰਦਾ ਧੀ ਦਾ ਵਿਆਹ ਤਾਂ। ਉਹ ਕਾਹਨੂੰ ਬੀਬੀ, ਉਹ ਮੰਨਦੇ ਤਾਂ ਹੈ ਨਹੀਂ, ਕਿੰਨੇ ਰਾਇੜੇ ਨੇ ਉਹ, ਹੁਣ ਤਾਂ ਆਪ ਵੀ ਜਾ ਕੇ ਦੇਖ ਲਿਆ। ਬੇ ਪੁੱਤ ਮੈਂ ਬਗਤਾ ਗਈ ਤੀ, ਪਰ ਹੁਣ ਤਾਂ ਮੈਂ ਪਛਤਾਉਂਦੀ ਹਾਂ ਵੇਲੇ ਨੂੰ, ਮੈਂ ਵੀ ਕੁਛ ਜ਼ਿਆਦਾ ਬੋਲਿਆ ਈ। ਬੇ ਹੋਰ ਪੁੱਤ ਤੱਤੇ ਕਹੋ ਚਾ। ਆਹੋ ਤੱਤੇ ਕਹੋ ਜਦ ਕੀ, ਪਛਤਾਉਣਗੇ ਤਾਂ ਉਹ। ਮੇਰਾ ਤਾਂ ਜੀ ਕਰਦਾ ਬੁੜੀ ਨੂੰ ਗੰਡਾਸੇ ਨਾਲ ਵੜਦਾ। ਨਾ ਨਾ ਪੁੱਤ ਇਹੋ ਜਿਹਾ ਕੰਮ ਨਾ ਕਰੀ, ਆਪਾਂ ਧੀ ਵਾਲਿਆਂਗੇ, ਹੈ ਦੇਖ ਬੋਲਾ ਬੰਦਾ। ਨਾ ਨਾ ਹੁਣ ਤਾਂ ਕਰਨੀ ਪਊਗਾ ਮਾਤਾ, ਉਹਨਾਂ ਨੂੰ ਤਾਂ ਕੋਰਟ ਕਚਹਿਰੀਆਂ 'ਚ ਘੜੀਸਣਾ ਪਊ, 5-7 ਪਵਾਊ ਉਹਨਾਂ ਦੇ ਪਰਚੇ ਮੈਂ। ਬੇ ਪੁੱਤ ਪਰਚੇ ਕਿਹਨਾਂ ਦੇ ਪਵਾਵੇਂਗਾ, ਆਪਣੀ ਆ ਉਹ ਵੀ। ਨਾ ਨਾ ਪੁੱਤ ਇਹੋ ਜਿਹਾ ਕੰਮ ਨਾ ਕਰੀ, ਪਹਿਲਾਂ ਵਾਲੀ ਗਲਤੀ ਨੇ ਤੇਰੀ ਨੇ ਕਿੱਥੇ ਤੱਕ ਕੰਮ ਲਿਆ ਤਾ। ਬੇਬੇ ਮੈਂ ਦੱਸ ਹੁਣ ਕੀ ਕਰਾਂ, ਮੈਂ ਤਾਂ ਵਿਚਾਲੇ ਫਸ ਰਿਹਾ। ਨਹੀਂ ਮਾਂ ਕਰਨਾ ਕੀ ਨੇ, ਬਸ ਮੇਰਾ ਘਰ ਉਜਾੜਨਾ, ਜਿਹੜੀ ਮਾੜੀ ਮੋਟੀ ਕਸਰ ਹੈਗੀ ਨਾ ਹੁਣੇ ਉਹ ਵੀ ਕੱਢ ਦੂਗਾ। ਪਹਿਲਾਂ ਤਾਂ ਜਾ ਕੇ ਸ਼ਰਾਬਾਂ ਪੀ ਪੀ ਕੇ ਆਹ ਨੌਬਤ ਤਾਂ ਇਹਨੇ ਲਿਆਈ ਦਿੱਤੀ, ਰਹਿੰਦੀ ਖੁੰਦੀ ਕਸਰ ਕਹਿੰਦਾ ਹਲੇ ਸਮਾਨ ਚੱਕ ਲਿਆਓ। ਸ਼ਰਮ ਨਹੀਂ ਆਉਂਦੀ ਇਹਨੂੰ ਬੋਲਦੇ ਨੂੰ ਮਾੜਾ ਮੋਟਾ ਵੀ? ਨਾ ਇਹ ਸ਼ਰਮ ਤਾਂ ਤੈਨੂੰ ਆਉਣੀ ਚਾਹੀਦੀ ਆ, ਪਹਿਲਾਂ ਕਿਹੜਾ ਤੂੰ ਸੁਖੀ ਵੱਸਦੀ ਤੀ, ਦੇਖ ਲੈ ਤੇਰੇ ਕਿਹੜੇ ਕਿਵੇਂ ਆਉਂਦੀ ਤੀ ਭੱਜ ਭੱਜ ਕੇ, ਕਰਮ ਤਾਂ ਤੇਰੇ ਮਾੜੇ ਨੇ। ਦੇਖ ਲਾ ਮਾਂ ਕੀ ਕਹਿੰਦਾ, ਮੇਰੇ ਕਰਮ ਮਾੜੇ ਨੇ। ਚੱਲ ਕੋਈ ਨਾ ਪੁੱਤ ਚੁੱਪ ਕਰ ਜਾ। ਮੈਂ ਤਾਂ ਹੁਣ ਵੀ ਕਹਿਣਾ ਚੰਗੇ ਰਹੋਗੇ, ਨਿਬੜ ਲਓ ਉਹਨਾਂ ਨਾਲ। ਬੇ ਬਸ ਐਂ ਨਿਬੜਿਆ ਜਾਊਗਾ, ਲੱਗ ਗਿਆ ਬੋਲਣ ਤੂੰ ਤਾਂ, ਨਿਬੜ ਲਓ ਕਹਿੰਦਾ ਤੈ ਤਾਂ ਕਹਿਤਾ ਚੌੜਾ ਹੋ ਕੇ, ਤੈਨੂੰ ਪਤਾ ਕਿਵੇਂ ਨਿਬੜਿਆ ਜਾਂਦਾ ਹੁੰਦਾ ਗਾ। ਆਹੋ ਮੇਰੇ ਸਿਰ ਤਾਂ ਇਹ ਭਾਂਡਾ ਭਾਂਦੀ ਆ ਹਰੇਕ, ਉਹ ਕੀ ਵਧੀਆ ਬੰਦੇ ਨੇ। ਬੇ ਵਧੀਆ ਨੇ, ਉਹਨਾਂ 'ਚ ਕੀ ਕੀੜੇ ਪਏ ਨੇ, ਬਥੇਰੇ ਵਧੀਆ ਨੇ, ਜੇ ਤੂੰ ਉੱਥੇ ਦਾਰੂ ਪੀਂਦਾ ਸੀ ਤਾਂ ਇਹ ਘਰੇ ਬੈਠੀ ਆ ਕੇ। ਆਹੋ ਮਾਤਾ ਤੈਨੂੰ ਤਾਂ ਮੇਰੀ ਦਾਰੂ ਦਿਸ ਰਹੀ ਹੈ, ਮੇਰੇ ਦਾਰੂ ਪੀਣ ਤੋਂ ਪਹਿਲਾਂ ਵੀ ਬਥੇਰਾ ਜਲੂਸ ਨਿਕਲਦਾ ਸੀ ਉੱਥੇ। ਬਸ ਮੰਗੇ ਚੁੱਪ ਕਰ ਜਾ ਹੁਣ, ਜ਼ਿਆਦਾ ਨਾ ਬੋਲੀ ਠੀਕ ਆ, ਐਵੇਂ ਮੇਰਾ ਬੀਪੀ ਵੱਧ ਜੂਗਾ, ਫਿਰ ਕਹੇਗਾ ਜ਼ਿਆਦਾ ਬੋਲਦੀ ਆ ਤੂੰ। ਖਾਈ ਜਾਣ ਤੇ ਫਿਰ ਇਹਨੂੰ ਧੱਕੇ ਉੱਥੇ। ਬਸ ਨਾ ਬੋਲਾ, ਕਿਵੇਂ ਬੋਲਾ, ਤੇਰੀ ਭੈਣ ਆ ਇਹ। ਜੇ ਭੈਣ ਆ ਤਾਂ ਹੀ ਤਾਂ ਇਹਦੇ ਬਾਰੇ ਸੋਚ ਰਿਹਾ ਕੁਛ। ਆਹੋ ਤੂੰ ਸੋਚਦਾ ਤਾਂ ਹੀ, ਕਹਿੰਦਾ ਉੱਥੇ ਜਾਂਦਾ ਗਾ, ਕਹਿੰਦਾ ਤਰੀਕਾਂ ਪਵਾਇਆ ਕਰੂੰਗਾ, ਤਰੀਕਾਂ ਤੇ ਉਹ ਇਕੱਲੇ ਨਹੀਂ ਆਉਂਦੇ, ਨਾਲ ਆਪਾਂ ਨੂੰ ਵੀ ਜਾਣਾ ਪਿਆ ਕਰ ਗੱਡੀ ਭਰ ਕੇ। ਉਹ ਦੇਖੀ ਜਾਊਗੀ ਉੱਥੇ ਦਾ ਜਿਹੜਾ ਕੁਛ ਬਣੂ, ਪਰ ਕਮ ਸੇ ਕਮ ਬੁੜੀ ਨੂੰ ਤਾਂ ਪਤਾ ਲੱਗੂਗਾ ਵੀ ਆਹ ਕੁਛ ਬਣਦਾ। ਬੇ ਇਕੱਲੀ ਬੁੜੀ ਬੁੜੀ ਆ, ਜਮਾਈ ਦਾ ਬਥੇਰਾ ਠੀਕ ਆਗਾ। ਜੇ ਉਹ ਸਾਰੇ ਰਲ ਕੇ ਬੁੜੀ ਨੂੰ ਸਮਝਾਉਣ ਗੱਲ ਦਾ ਤਾਂ, ਜਮਾਈ ਇਕੱਲੇ ਨੂੰ ਕੀ ਆਪਾਂ ਚੱਟਾਂਗੇ। ਮੰਗੇ ਚੁੱਪ ਕਰਕੇ ਅੰਦਰ ਵਗ ਜਾ ਠੀਕ ਆ। ਨਾ ਮੈਂ ਨਹੀਂ ਜਾਂਦਾ, ਮੈਂ ਤਾਂ ਹੁਣ ਉਹਨਾਂ ਤਾਰੇ ਦਿਖਾ ਕੇ ਹਟੂੰਗਾ। ਕੋਈ ਨਾ ਪੁੱਤ ਚੁੱਪ ਕਰ ਜਾ, ਰੋ ਨਾ, ਕੋਈ ਨਾ ਮਾੜੇ ਕਰਮ ਨੇ ਪੁੱਤ। ਕਿਉਂ ਬੋਲੀ ਨੇ ਛੱਡੇ ਨੂੰ ਪੜਾ ਦੇ ਤੋ ਪੜਾਉ।
ਮੈਂ ਨਹੀਂ ਦਿੰਦੀ ਤੂੰ ਹਟ ਜਾ ਇਹ ਨਹੀਂ ਹਟਦੀਆਂ ਹੈਗੀਆਂ ਓਏ ਇਹ ਨਹੀਂ ਕੁਝ ਕਰਨ ਦਿੰਦੀਆਂ ਕਾਹੜ ਤੂੰ ਰੋਕ ਨਾ ਪੁੱਤ ਮੈਨੂੰ ਇਹਨੂੰ ਭਗ ਜਾ ਹੋ ਗਿਆ ਤੂੰ ਨਾ ਮੇਰਾ ਮਰੀ ਦਾ ਮੂੰਹ ਦੇਖੇਗਾ ਭਗ ਜਾ ਜਿੱਥੇ ਜਾਣਾ ਤੂੰ ਆਪਦੇ ਮਾਰਾਂ ਹੀ ਕਰ ਲੈ ਹਾਏ ਓ ਰੱਬਾ ਮੈਂ ਪੀ ਲੋਗੇ ਦੇ ਕਿ ਭਾਈ ਰੋਕ ਇਹਨੂੰ ਓਏ ਆ ਸਿੱਟ ਦੇ ਮਾਤਾ ਤੂੰ ਮੈਂ ਮੈਨੂੰ ਪਰਾਂ ਜਾ ਕੇ ਨਾ ਮਕਾਏ ਦੇਣ ਦੇ ਰੋਜ਼ ਰੋਜ਼ ਦਾ ਆਹੋ ਤੁਸੀਂ ਨਹੀਂ ਕੁਝ ਕਰਨ ਦਿੰਦੀਆਂ ਕਦੇ ਧੀ ਕਦੇ ਮਾਂ ਮੇਰੇ ਛੋਟੇ ਪਚਾਲੇ ਫਸ ਗਿਆ ਦੇਖ ਲਾ ਹਜੇ ਵੀ ਕਿਵੇਂ ਕਰਦਾਗਾ ਚੁੱਪ ਕਰ ਜਾ ਪੁੱਤ ਤੈਨੂੰ ਹੀ ਜਿੰਦੇ ਜਾਣਾ ਮੈਂ ਕੁਛ ਨਹੀਂ ਹੋਣ ਦਿੰਦੀ ਤੈਨੂੰ ਹੋ ਜਾ ਮੇਰਾ ਪੁੱਤ ਪੈ ਜਾ ਉੱਤੇ ਮੈਂ ਤੂੰ ਐ ਨਾ ਕਰਿਆ ਕਰਦੇ ਕਿ ਮੇਰੇ ਨਾਲ ਪੁੱਤ ਮੈਂ ਕੀ ਕਰਾਂ ਫੇਰ ਮੇਰੇ ਕੋਲ ਕੋਈ ਇਲਾਜ ਵੀ ਨਹੀਂ ਹੈਗਾ ਆਉਣਾ ਹਾਏ ਮੇਰਾ ਬਾਪ ਜ਼ਿਆਦਾ ਧੀਆਂ ਦਿਆ ਨਾ ਕਰ ਜੇ ਧੀਆਂ ਦਿੰਦਾ ਵੀ ਆ ਤਾਂ ਆਪਦੇ ਘਰੇ ਸੁਖੀ ਵਸਣਾ ਦੁੱਖ ਨਾ ਹੋਵੇ ਧੀਆਂ ਦਾ ਬਸ ਪੁੱਤ ਚੁੱਪ ਕਰ ਜਾ ਰੋ ਨਾ ਤੇਰੇ ਮਨ ਕੁਛ ਹੋਰ ਹੋ ਜੂਗਾ ਨਾਲੇ ਆਹ ਕਾਲੇ ਮੂੰਹ ਵਾਲੀ ਇਹ ਲੜੀ ਜਾਂਦੀ ਤੇਰੇ ਨਾਲ ਇਹ ਛੁਟਕਾਰਾ ਹੋ ਜੂ ਮਾੜਾ ਬਾਪੂ ਮੈਂ ਨਾਨਕੇ ਨੀ ਜਾਣਾ ਮੈਨੂੰ ਭਾਬੀ ਕੋਲ ਛੱਡਿਓ ਦੇਖ ਲੈ ਕਿਵੇਂ ਇਹਨੂੰ ਭਾਬੀ ਦਾ ਹੇਰਵਾ ਹੋਇਆ ਹੈ ਵੱਡੀ ਭਾਬੀ ਵਾਲੀ ਹੋਈ ਹੈ ਉਹਦੀ ਮਾਂ ਕਰਦੀ ਹੈ ਸਾਰੇ ਪੰਗੇ ਮੈਨੂੰ ਐਂ ਲੱਗਦਾ ਹੈ ਸਾਰੇ ਦਿਨ ਸਿਆਣਾ ਕੋਲੇ ਫਿਰਦੀ ਹੈ ਇਹਦੇ ਸਿਰ 'ਚ ਪਤਾ ਹੋਣਾ ਕੁਛ ਉਹਨੇ ਘੋਲ ਕੇ ਤਾਂ ਹੀ ਸਾਰਾ ਦਿਨ ਭਾਬੀ ਭਾਬੀ ਹਰ ਟਾਈਮ ਉਹਦਾ ਨਾਂ ਜਪਦੀ ਹੈ ਇਹ ਨਹੀਂ ਸੌ ਸੌ ਥਾਵੇਂ ਤਾਂ ਤੂੰ ਫਿਰਦੀ ਆ ਜਿਹੜਾ ਲੋਕਾਂ ਨਾਲ ਬੇਈਮਾਨਾ ਕਰਦੀ ਆ ਸਾਰਾ ਤੇਰੇ ਦੇ ਪਈ ਜਾਂਦਾ ਆ ਸਾਰਾ ਤੇਰਾ ਘਰ ਮੂਧਾ ਵੱਜ ਗਿਆ ਦੇਖ ਲਾ ਤੇਰੇ ਸਾਹਮਣੇ ਆ ਵੀ ਮੈਂ ਕੀ ਬੇਈਮਾਨਾ ਕਰ ਲਿਆ ਬੇਈਮਾਨਾ ਤਾਂ ਬਹੂ ਦੀ ਮਾਂ ਕਰਦੀ ਹੈ ਹੈ ਜਿਹੜੀ ਨੇ ਸਾਰਾ ਘਰ ਢੋਲਿਆ ਇੱਥੇ ਕੱਖ ਨਹੀਂ ਛੱਡਿਆ ਹੈ ਹਰੇ ਤੂੰ ਮੈਨੂੰ ਕਹਿੰਦਾ ਬੇਈਮਾਨਾ ਕਰਦੀ ਹੈ ਨਹੀਂ ਕਰਦਾ ਤੈਂ ਢੋਲਿਆ ਉਦੋਂ ਕਹਿੰਦੀ ਮੈਂ ਮਰਦੀ ਆ ਗਰਫਾ ਹਾਰ ਕੇ ਦੇ 50,000 ਰੁਪਏ ਮੈਨੂੰ ਦੱਸ ਮੈਨੂੰ ਕਿੱਥੇ 50,000 ਉਹ ਹਾਂ ਬੇ ਨਵੇੜਾ ਕਰ ਲੈ ਬਹੂ ਨਾਲ ਤੂੰ 50 ਦੀ ਕੀ ਗੱਲ ਕਰਦਾ ਮੈਂ 1,00,000 ਰੁਪਏ ਤੇਰੀ ਤਲੀ ਤੇ ਧਰੂ ਹੈ ਹਲੇ ਤੂੰ ਮੈਨੂੰ ਕਹਿੰਦਾ ਨਹੀਂ ਤੂੰ ਤਾਂ ਜੇ 5,00,000 ਦੇ ਤਾਂ ਨਹੀਂ ਮੈਂ ਨਵੇੜਾ ਕਰਦਾ ਨਵੇੜਾ ਕਰਨਾ ਸੌਖਾ ਪਿਆ ਨਾਲੇ ਮਾਰਦੀਆਂ ਗੱਲਾਂ ਕਹਿੰਦੀ ਨਵੇੜਾ ਕਰ ਲਾ ਬੇ ਖੂਹ ਚ ਮਾਰੋ ਛਾਲ ਜੇ ਨਹੀਂ ਨਵੇੜਾ ਕਰਨਾ ਨਵੇੜਾ ਤਾਂ ਮੈਂ ਕਰਕੇ ਹਟੂ ਚਾਹੇ ਮੇਰੇ ਨਾਲ ਕੋਈ ਬੋਲੇ ਚਾਹੇ ਕੋਈ ਨਾ ਬੋਲੇ ਨਵੇੜਾ ਮੈਂ ਵੀ ਨਹੀਂ ਕਰਦਾ ਇੱਥੇ ਵਸੂ ਤੇਰੀ ਹਿੱਕ ਤੇ ਤੇਰੇ ਨਾਲ ਬੇਸ਼ੱਕ ਨਵੇੜਾ ਕਰ ਲਾ ਮੈਂ ਤੈਨੂੰ ਦੱਸਦੀ ਗੱਲ 100 ਦੀ ਇੱਕ ਮੈਂ ਸੁਣ ਲਾ ਧਿਆਨ ਨਾਲ ਗੱਲਾਂ ਵੇਖ ਕਿਵੇਂ ਮਾਰਦਾ ਚੌਰਾ ਕਹਿੰਦਾ ਤੇਰੇ ਨਾਲ ਬੇਸ਼ੱਕ ਨਵੇੜਾ ਕਰ ਲਾ ਪਰ ਮੈਂ ਬਹੂ ਨੂੰ ਨਹੀਂ ਛੱਡਦਾ ਕੀ ਗੱਲ ਤੂੰ ਮੇਰੇ ਨਾਲ ਨਵੇੜਾ ਕਰਕੇ ਦਿਖਾ ਤੇਰਾ ਲਖੀਰਾ ਕਢਾਉ ਨੱਕ ਨਾਲ ਮੈਂ ਨਾ ਬੇਬੇ ਤੂੰ ਤਾਂ ਨੱਕ ਨਾਲ ਲਖੀਰਾ ਕਢਾ ਦੇਂਗੀ ਭਾਬੀ ਨਹੀਂ ਕਢਾਉ ਤੇਰੀਆਂ ਤੂੰ ਨਵੇੜਾ ਕਰਨ ਨੂੰ ਕਹਿਣੀ ਆ ਸਿਆਣੀ ਗੱਲ ਆ ਭਾਈ ਤੇਰੀ ਇਹ ਦੇਖ ਕਿਵੇਂ ਬੋਲੇ ਨਾ ਮੇਰਾ ਚ ਬੋਲਦੀ ਹੈ ਹੈ ਨਾਸਾਂ ਭੰਦੂ ਮੈਂ ਤੇਰੀਆਂ ਸਰਦੀ ਇਹਨਾਂ ਦੀ ਮੇਰ ਚ ਬੋਲਦੀ ਰਹਿੰਦੀ ਆ ਪੱਖ ਕਰਦੀਆਂ ਤੂੰ ਇਹਨਾਂ ਦਾ ਤੂੰ ਮੇਰੀ ਮਾਂ ਕਿ ਮੈਂ ਤੇਰੀ ਮਾਂ ਮੈਨੂੰ ਤੂੰ ਮੱਤਾਂ ਦਿੰਦੀ ਸਾਰਾ ਦਿਨ ਉਹ ਮੱਲ ਮੈਂ ਤਾਂ ਹੀ ਤੈਨੂੰ ਕਹਿੰਦੀ ਇਹ ਤਾਂ ਹੀ ਭੌਂਕੀ ਜਾਂਦੀ ਆ ਉਰੇ ਚੱਲ ਤੇਰੇ ਨਾਨਕੀ ਛੱਡਣਾ ਤੈਨੂੰ ਮੈਂ ਨਾ ਬਾਪੂ ਜੀ ਮੈਂ ਨਹੀਂ ਜਾਂਦੀ ਨਾਨਕੇ ਨਾਨਕੇ ਵੀ ਤਾਂ ਇਹਦੀ ਨੇਗੇ ਇਹਦੇ ਵਰਗੀ ਨੇ ਉਹ ਵੀ ਚੱਲ ਚੰਗਾ ਭਾਈ ਮੈਂ ਖੇਤ ਕਨੀ ਕਿਹੜਾ ਮਾਰ ਕੇ ਆਉਣਾ ਮਾੜਾ ਜਿਹਾ ਤਾਂ ਸਾਰਾ ਟੋਲੇ ਹੀ ਕੰਜਰਾਂ ਦਾ ਇਕੱਠਾ ਹੋ ਰਿਹਾ ਕੋਈ ਖੇਤ ਕਨੀ ਜਾ ਕੇ ਨਹੀਂ ਖੜਦਾ ਸਾਲਿਆਂ ਦੇ ਗੋਲੀ ਵੱਜਦੀ ਆ ਖੇਤ ਜਾਂਦੇ ਨੂੰ ਤਾਂ ਗੋਲੀ ਨਹੀਂ ਵੱਜਦੀ ਲੈ ਆਹ ਪੋਚੇ ਵਾਲਾ ਕੰਮ ਵੀ ਨਿਬੜ ਗਿਆ ਚੜ ਕਰਕੇ ਮਸਾ ਕੰਮ ਨਿਬੜਦਾ ਲੈ ਹੁਣ ਆ ਕੁੜੀ ਅੰਦਰ ਉੱਠ ਕੇ ਬਾਹਰੇ ਆ ਕੇ ਪੈ ਗਈ ਪਹਿਲਾਂ ਤਾਂ ਇਹਨੂੰ ਪੁੱਛਦੇ ਹਾਂ ਕੀ ਹੋ ਗਿਆ ਪੁੱਤ ਤੂੰ ਕਾਹਤੋਂ ਪੈ ਗਈ ਕੁਛ ਨਹੀਂ ਅੰਮੀ ਬਸ ਮੇਰਾ ਜੀ ਜਾ ਨਹੀਂ ਲੱਗ ਰਿਹਾ ਸੀ ਅਤੇ ਸਿਰ ਵੀ ਦੁਖੀ ਜਾਂਦਾ ਤਾਂ ਪੈ ਗਈ ਇੱਥੇ ਆ ਕੇ ਤੇਰਾ ਜੀ ਨਹੀਂ ਲੱਗਦਾ ਪੁੱਤ ਸੱਚੀ ਗੱਲ ਤੂੰ ਐਂ ਦੱਸ ਸਿਰ ਦੁਖਦਾ ਕਹਿੰਦੀ ਮੇਰਾ ਜਦੋਂ ਹੁਣ ਦਿਮਾਗ 'ਤੇ ਬੋਝ ਪਾਈ ਨੇ ਸਿਰ ਤਾਂ ਦੁਖੂਗੀ ਕੋਈ ਨਾ ਤੂੰ ਆਰਾਮ ਕਰ ਮੈਂ ਗੋਲੀ ਲੈ ਕੇ ਨੇ ਸਿਰ ਦੁਖ ਦੇ ਦੀ ਚੰਗਾ ਅੰਮੀ ਕਿੰਨੇ ਕੁ ਦਿਨੇ ਸਿਰ ਦੁਖਣ ਦਾ ਬਹਾਨਾ ਮਾਰੀ ਆਉਂਗੀ ਮੈਂ ਤਾਂ ਮੰਮੀ ਉਹਨਾਂ ਉੱਤੇ ਬੋਝ ਬਣੀ ਬੈਠੀ ਹਾਂ ਕੀ ਕਰਾਂ ਮੈਨੂੰ ਤਾਂ ਸਮਝ ਨਹੀਂ ਆ ਰਹੀ ਮੇਰਾ ਜੀ ਕਰਦਾ ਨਾ ਬਖਸ਼ ਇੱਥੋਂ ਕਿਤੇ
नहीं किधर भाग गई, किधर भाग गई ने दस, नहीं की हो गया पुत्ता, खड़ जा बे, आ जा बे, रोक ला कुड़ी नू, नहीं पुत्त खड़ जा, मरा जा, मेरी गल ना सुन ला, हाय बे रब्बा, ना पुत्त की हो गया तेनू, तू घरों आए भज्जा कर देने किते, हाय बे रब्बा, की हो गया, किथे जांदी थी, मैं नहीं रहना ते मेरा नहीं जी लगता, चल करे चुप कर जा, मंगे दे कंडे बीजे होए ने, रख लेणगे नाले तेनू उत्थे, ओह चुप कर, मेरे बिचूरे भी कलेश हुंदा, उत्ते भी कलेश हुंदा, ना मैं तो हुण जमी नी कलेश करदी, चंगा चुप कर जा पुत्त, मैं नहीं बोलदा ना, सच्ची कहंदा मंगा, मेरी किस्मत दी फुट्टी है, कोई ना पुत्त चुप कर जा, चल चल अंदर, बे कंजरा समार के फड़ ले बाह, हुण भी किवें खिच्ची जांदागा, ले चल पुत्त, चल अंदर, भूआ मर जा, की हो रिहा इहनू, बे की बे क्या ना दा ला जा के मैं खिचदांगा, ओ कुछ नहीं होया इहनू, मड़ा जा इत्थे पा तू, बे चक्कर आ गया मैनूं तां लगदा इहनू, ਕਿੱਥੋਂ ਪੱਗਾ ਛਿੜਿਆਗਾ, ਉਹ ਬੁੜੀ ਨੇ ਖਾ ਲਏ, ਉਹ ਬੁੜੀ ਦਾ ਬੇੜਾ ਬੈਠ ਗਿਆ, ਮੈਂ ਤਾਂ ਕਹਿੰਦੀ ਹਾਂ ਮਰ ਜੇ, ਉਹ ਲੜ ਜੇ ਉਹਦਾ ਕੋਲਾ ਨਾਗ, ਪੁੱਤ ਕਿਵੇਂ ਆ, ਕੀ ਕਾਂਬੇ ਮੰਗੇ, ਬੇ ਦੇਖ ਲੈ ਕੀ ਹੋ ਗਿਆ, ਠੀਕ ਆ ਹੁਣ ਨਾ ਮੇਰੀ ਧੀ ਨੂੰ ਕੁਛ ਹੋ ਜੇ, ਮਾੜਾ ਮੋਟਾ ਬੀਪੀ ਵੱਧ ਗਿਆ ਹੁਣ, ਬੇ ਬੀਪੀ ਵਧੂਗਾ ਕਿਉਂ ਨਹੀਂ, ਮਾਂ ਹਾਂ ਪੁੱਤ ਕਿਵੇਂ ਠੀਕ ਆ, ਕੋਈ ਨਾ ਪੁੱਤ ਨਾ ਕਰ ਮੰਗੇ, ਟੀਕਾ ਟੂਕਾ ਲਵਾ ਲਈ ਇਹਦੇ ਕੋਈ, ਚੱਲ ਕੋਈ ਨਾ ਲਿਆਵਾਂਗੇ, ਇਹਨੇ ਮੜਾ ਇਹਨੂੰ ਰੈਸਟ ਕਰਨ ਦੇ, ਹੋਰ ਆ ਉਹ ਤਾਂ ਬੁੜੀ ਨੇ ਖਾ ਲਈ, ਮੈਂ ਤਾਂ ਕੀ ਕਰਾਂ, ਮੈਂ ਜੇ ਚੱਜਦੀ ਹੁੰਦੀ ਕਾਹਨੂੰ ਮੇਰੀ ਧੀ ਇੱਥੇ ਤੱਕ ਆਉਂਦੀ, ਹਾਏ ਬੇ ਰੱਬਾ ਆਈਆਂ ਜਾਂ ਬੁੜੀਆਂ ਤਾਂ ਹੋਣ ਨਾ, ਤਾਂ ਹੀ ਕਿਸੇ ਕੁੜੀਆਂ ਨੇ ਚੰਗਾ ਕਿਹਾ ਗਾ, ਜੇ ਸੱਸ ਹੋਵੇ ਤਾਂ ਚੰਗੀ ਹੋਵੇ, ਨਹੀਂ ਕੰਧ 'ਤੇ ਫੋਟੋ ਟੰਗੀ ਹੋਵੇ, ਆ ਦੇਖ ਲੈ ਸੇਲ 'ਚੋਂ ਲੈ ਕੇ ਮਸ਼ੀਨ ਦੇਤੀ, ਗੱਲਾਂ ਮਰਵਾ ਲਾ ਇਹਦੀ ਮਾਂ ਤੋਂ ਵੱਡੀਆਂ ਵੱਡੀਆਂ, ਕਿਸੇ ਪਿਓ ਦਾਦੇ ਨੂੰ ਨਹੀਂ ਆਉਣ ਦਿੰਦੀ, ਐਡੀਆਂ ਐਡੇ ਫਿੰਗਰਾਂ ਮਾਰਦੀ ਹੈ ਝਿਲਕਣੀ, ਹੈਂ ਸਮਾਨ ਦੇਣ ਵੇਲੇ ਸਵਾ ਨਹੀਂ ਉੱਠਦੀ, ਉਹ ਮਾਂ ਕੀ ਹੋ ਗਿਆ ਤੈਨੂੰ, ਮਾਂ ਸਾਰਾ ਕਰੰਟ ਲੱਗ ਗਿਆ ਤਾਂ ਉਹ ਕੀ ਹੋ ਗਿਆ, ਠੀਕ ਹੈ ਬੇਬੇ, ਠੀਕ ਆ ਕਰੰਟ ਲੱਗ ਗਿਆ, ਕਿਉਂ ਪੰਗੇ ਲੈਣ ਨਾਲ ਜੇ ਕਰੰਟ ਲੱਗ ਗਿਆ, ਆਏ ਉੱਧਰ ਆ ਜਾ, ਕੱਪੜੇ ਧੋਂਦੀ ਨਾਲੇ, ਹੋਰ ਹੋਰ ਨਹੀਂ ਕਹੇ ਹੈਗੇ ਕੱਪੜੇ ਧੋਣ ਵਾਲਾ ਕੋਈ, ਬਣਿਆ ਕੱਪੜੇ ਧੋਂਦੀ, ਉਹ ਦੇਖ ਲੈ ਕਿਵੇਂ ਦੇਖਣ ਲੱਗ ਰਿਹਾ ਬੈਠਾ ਵੀ, ਇੱਧਰ ਫੜ ਲਾ ਨਾਲ ਆ ਕੇ, ਹਟ ਰਹੇ ਵੀ ਨੀ ਕੁੜੀਏ, ਨਿਸ਼ੂ ਆ ਮੰਜਣਾ, ਮੰਜਾ ਫੇਰ ਪਿਆਲੀ ਪਾਣੀ ਜਿਹਨੂੰ ਪਿਆਉਣਾ, ਆ ਮੰਜਾ ਉਰੇ, ਤੇਰਾ ਸਿਰ ਹੋ ਗਿਆ, ਕੀ ਹੋ ਗਿਆ, ਕਰੰਟ ਲੱਗ ਗਿਆ ਜੀ ਬੇਬੇ ਨੂੰ, ਉਹ ਕੁਛ ਨਹੀਂ ਹੋਇਆ ਪੁੱਤ, ਲਾਚੜੀ ਹੋਈ ਕਰਦੀ ਆ, ਮੈਂ ਜਾਣ ਦੇ ਚਲਿੱਤਰਾਂ ਨੂੰ, ਆਹੋ ਵੇ ਮਾਰੀ ਜੜ ਵਾਲਿਆ, ਗੱਲ ਤਾਂ ਸਮਝ ਲੈ, ਵੇੜੀ ਬੈਠੀ ਵਾਲਿਆ ਕਰੰਟ ਲੱਗ ਗਿਆ ਮੈਨੂੰ ਤਾਂ, ਲੱਡੂ ਵੰਡ ਲਈ ਜਿੱਦਾਂ ਮੈਂ ਮਰ ਗਈ, ਸਾਰਾ ਦਿਨ ਮੇਰੇ 'ਤੇ ਦੰਦ ਕਲਾ ਕਰ ਰੱਖੀ ਹੈ ਸਾਰਿਆਂ ਨੇ, ਈਸੀ ਪੋ ਹਾਲੇ ਕੀ ਹੋਇਆ, ਤੂੰ ਤਾਂ ਭਰੇਗੀ ਜਿਵੇਂ ਤੂੰ ਕਰਦੀ ਆ, ਤੇਰੇ ਨਾਲ ਤਾਂ ਆਈ ਬਣ ਗਈਆਂ, ਦੇਖੀ ਤਾਂ ਤੂੰ, ਦੇਖ ਲੈ ਮਗਰਾ ਵੇ, ਮੈਂ ਤਾਂ ਜਿਉਂਦੀ ਮਾਰਤੀ ਇਹਨਾਂ ਕੰਜਰਾਂ ਨੇ, ਬਹੂ ਦੇ ਨਾ ਮਾੜਾ ਮੋਟਾ ਕੰਡਾ ਲੱਗੇ ਉਹਦੇ ਆਲੇ ਦੁਆਲੇ ਹੋ ਜਾਂਦੇ ਨੇ ਸਾਰੇ, ਹਲੇ ਕੰਜਰ ਆ ਕੇ ਮੇਰੇ ਕੋਲ ਲੌਸ ਮਿੰਟੀਆਂ ਕਰਦਾ, ਮੈਂ ਤਾਂ ਕਹਿੰਦੀ ਕੱਖ ਨਾ ਰਹੇ ਇਹਨਾਂ ਦਾ, ਜਿਵੇਂ ਸਰ ਨੇ ਮੈਨੂੰ ਤਪਾਉਂਦੇ ਨੇ, ਉਹ ਬੇਬੇ ਸਾਬਰ ਰੱਖ ਲਾ, ਨਾ ਤੂੰ ਬੀਬੀ ਵਧਾਉਂਦਾ, ਮੈਂ ਬੀਬੀ ਵਧਾਵਾਂ ਕਿਵੇਂ ਨਾ, ਮੈਂ ਬਗੜਾ ਤੇਰੇ ਹਾੜੇ ਕੱਢ ਲਏ, ਹੈ ਵੀ ਤੂੰ ਵਿਆਹ ਹੋਰ ਕਰਾ ਲੈ, ਕੋਈ ਬਹੂ ਤਾਂ ਜੱਜ ਦੀ ਆਜੂਗੀ ਘੱਟੋ ਘੱਟ, ਜੇ ਹੋਰ ਨਹੀਂ ਤਾਂ ਮੈਨੂੰ ਤਾਂ ਸਿਆਣੂਗੀ, ਇਹ ਤਾਂ ਨਹੀਂ ਸਿਆਣੀ ਜਿਹੜੀ ਤੂੰ ਹੁਣ ਵਿਆਹ ਕੇ ਲਿਆ, ਦੇਖ ਲਾ ਜਵਾਕ ਨੂੰ ਕਿਵੇਂ ਤੰਨਣ ਲੱਗ ਰਹੀ ਹੈ, ਕਿਉਂ ਇਹਦੀ ਜ਼ਿੰਦਗੀ ਖਰਾਬ ਕਰਦੀ ਆ, ਨਾ ਤੂੰ ਹੀ ਗਈ ਤੀ ਦੇਖਣ ਇਹਨੂੰ, ਉਹਦਾ ਚੌੜੀ ਹੋ ਕੇ ਟਿੱਕਾ ਲਾ ਤੀ, ਨਾ ਮੇਰੀ ਧੀ ਰਾਣੀ ਹੈ ਕਹਿੰਦੀ, ਨਾਲੇ ਬਥੇਰਾ ਜ਼ੋਰ ਲਾ, ਮੈਂ ਦੇਖ ਲਾ ਸਮਾਰ ਕੇ, ਬੇ ਤੂੰ ਇਹਦੀ ਛੱਡ ਆਪਣਾ ਫਿਕਰ ਕਰ, ਨਹੀਂ ਮੈਨੂੰ ਤਾਂ ਮੇਰੇ ਫਿਕਰ ਦਾ ਪਤਾ, ਤੂੰ ਆਪਦਾ ਫਿਕਰ ਕਰ, ਆ ਜਿਹੜਾ ਤੈਂ ਬੋਕ ਦੇ ਸਿੰਘਾਂ ਨੂੰ ਹੱਥ ਲਾ ਰੱਖਿਆ, ਹੈਂ ਮੈਨੂੰ ਐਂ ਦੱਸ ਪਹਿਲਾਂ, ਮੇਰੇ ਹੱਥ ਨੇ ਮੈਂ ਬੋਕ ਦੇ ਸਿੰਘਾਂ ਨੂੰ ਲਾਵਾਂ ਚਾਹੇ ਮੈਂ ਨੰਗੀਆਂ ਤਾਰਾਂ ਨੂੰ ਲਾਵਾਂ, ਤੈਨੂੰ ਕੀ ਬਿਲ ਆਉਂਦਾ ਹੈ, ਬਹੂ ਦੇ ਤਾਲੇ ਦਾਲੇ ਹੋ ਜਾਂਦੇ ਨੇ, ਕੋਈ ਮੇਰੇ ਲਵੇ ਵੀ ਲੱਗਦਾ, ਕੋਈ ਲੱਗਦਾ ਹੀ ਨੀ, ਆਹੋ ਅਸੀਂ ਤਾਂ ਤੇਰੇ ਲਵੇ ਕਿਤੇ ਹੋਰ ਨਾ ਲੱਗ ਜਾਂਗੇ,
ਮੈਨੂੰ ਪਤਾ ਦੀ ਇਹ ਚਲਿੱਤਰ ਕਰਦੀ ਆ ਉਹੀ ਗੱਲ ਆ ਕਿ ਨਾ ਦੇਖ ਲੈ ਕੁੜੇ ਹਾਂ ਤਾਂ ਜੁੱਤੀ ਨਹੀਂ ਚੱਕਦੀ ਤੈਨੂੰ ਤਾਂ ਸਾਡੀ ਨਹੀਂ ਚੱਕਦੀ ਨਾ ਚੱਕੇ ਤੈਨੂੰ ਕਿਹੜੇ ਮੇਰੀ ਜੁੱਤੀ ਚੱਕਦੀ ਆ ਫਿਰ ਮਾਰਦੀ ਆ ਗੱਲਾਂ ਦਾ ਕੰਮ ਕਰ ਆਪਦਾ ਕਲੇਸੀ ਨਾ ਹੋਵੇ ਕਿਸੇ ਥਾਂ ਦਾ ਇਹ ਤਾਂ ਮੈਨੂੰ ਮਰੀ ਭਾਲਦਾ ਵੀ ਮਰ ਜੇ ਪਰ ਮੇਰਾ ਕਹਿਆ ਟੁੱਟ ਜੇ ਮੈਂ ਤਾਂ ਮਰੀ ਹੋਈ ਵੀ ਤੇਰੇ ਵਿੱਚ ਬੋਲੂ ਹਾਂ ਨਾ ਬੇਬੇ ਤੈਨੂੰ ਕੁਛ ਨਹੀਂ ਹੋਇਆ ਤੈਨੂੰ ਵੀ ਮੈਨੂੰ ਕੀ ਹੋੜਾ ਮੈਨੂੰ ਤਾਂ ਕੁਛ ਨਹੀਂ ਹੋਇਆ ਦੀ ਮੈਂ ਕਿਹਾ ਦੇਖਾ ਕੰਜਰ ਲਵੇ ਬੈਠਾ ਦੇਖਾ ਚੱਕੂਗਾ ਕਿ ਨਹੀਂ ਚੱਕੂਗਾ ਇੱਕ ਰੱਬ ਨੇ ਮੀਂਹ ਝੜੀ ਲਾ ਰੱਖੀ ਹੈਗੀ ਇੱਕ ਆ ਮੰਗਾ ਡੱਕਾ ਨਹੀਂ ਤੋੜਦਾ ਕੰਮ ਦਾ ਖਾ ਵੀ ਮੈਂ ਆਪ ਭਿਓ ਕੇ ਆਈ ਹਾਂ ਇੱਕ ਇਹਦਾ ਬਾਪ ਕੰਜਰ ਘਰੇ ਨਹੀਂ ਵੜਦਾ ਹੈਗਾ ਵੀ ਕਿਸੇ ਟਾਈਮ ਤਾਂ ਘਰੇ ਵੜ ਜੇ ਪਤਾ ਨਹੀਂ ਕਿੱਧਰ ਉੱਜੜਿਆ ਹੋਇਆਗਾ ਨਾ ਕੁੜੀ ਦਾ ਫਿਕਰਾ ਕਾਸੇ ਦਾ ਨਹੀਂ ਹੈਗਾ ਉਹਨੂੰ ਹਾਏ ਹਾਏ ਨਹੀਂ ਪੁੱਤ ਤੂੰ ਕਿਵੇਂ ਬੈਠੀ ਆ ਹੈ ਕੁਛ ਨਹੀਂ ਮੰਮੀ ਬਸ ਵੈਸੇ ਹੀ ਬੈਠ ਗਈ ਸੀ ਮੈਂ ਤਾਂ ਨਾ ਪੁੱਤ ਹੌਸਲਾ ਰੱਖ ਆਏ ਨਹੀਂ ਹੌਸਲਾ ਹਾਰਿਆ ਕਰਦੇ ਆਏ ਕੇ ਬੈਠੀ ਹੈ ਇਹਦੇ ਕਪੋਲੀ ਦੁਖਦਾ ਕੁਛ ਤੇਰਾ ਠੀਕ ਆ ਹੁਣ ਬੀਬੀ ਇਹ ਬੇ ਪੁੱਤ ਕਿੱਥੇ ਆ ਠੀਕ ਆ ਇਹ ਤਾਂ ਠੀਕ ਨਹੀਂ ਹੈਗੀ ਮੈਨੂੰ ਤਾਂ ਲੱਗਦਾ ਬੀ ਪੀ ਘਟਣ ਵਧਣ ਲੱਗ ਗਿਆ ਤੂੰ ਐਂ ਕਰੇ ਮੰਗੇ ਜੇ ਤੂੰ ਕਰੇ ਤਾਂ ਹੈਗਾ ਗਾ ਨਾਲੇ ਕਿਹੜਾ ਤੂੰ ਕੰਮ ਕਰਦਾ ਗਾ ਕੋਈ ਐਂ ਕਰ ਦਿੜਬੇ ਲੈ ਜਾ ਇਹਨੂੰ ਨਾਲੇ ਤਾਂ ਦਵਾਈ ਦਵਾ ਲਈ ਹੈ ਉਮੀਦ ਤਾਂ ਪੈ ਰਿਹਾ ਹੁਣ ਲੈ ਗੱਡੀ 'ਚ ਜਾਣਾ ਤੈਂ ਮੋਟਰਸਾਈਕਲ 'ਤੇ ਜਾਣਾ ਵੀ ਤੂੰ ਖੁਰਦਾ ਗਾ ਚੱਲ ਕੋਈ ਨਾ ਪੁੱਤ ਇਹਨੂੰ ਲੈ ਜਾ ਨਾਲੇ ਖਵਾ ਪਿਆ ਲਈ ਕੁਛ ਚਿੱਤ ਕੁਛ ਹੋਰ ਹੋ ਜੂਗਾ ਇਹਦਾ ਹੁਣ ਲੈ ਕੇ ਜਾਣਾ ਪਊ ਲੈ ਜਾ ਦੇਖ ਲੈ ਕਿਵੇਂ ਕਰਦਾ ਲੈ ਕੇ ਜਾਣਾ ਪਊ ਕਰ ਲਾ ਮੰਮੀ ਮੈਨੇ ਨਹੀਂ ਜਾਣਾ ਕਿਤੇ ਵੀ ਕੋਈ ਨਾ ਲੈ ਜਾ ਕੰਚਰ ਮੰਨ ਜਾ ਕਰ ਚੱਲ ਲੈ ਜਾਣਾ ਹਾਂ ਚੱਲ ਬੈਠ ਕੇ ਨਾ ਮੈਨੂੰ ਪਤਾ ਏਦਾਂ ਗੀਜਾ ਭਰ ਕੇ ਰੱਖਦਾ ਰੁਪਈਆਂ ਦਾ ਤੈਨੂੰ ਕਿਹੜਾ ਸੋਚ ਫਿਕਰ ਆ ਗਈ ਨਹੀਂ ਮੇਰੀ ਗੱਲ ਸੁਣਦੀ ਏ ਫਿਕਰ ਨਾ ਕਰ ਠੀਕ ਆ ਕੋਈ ਨਾ ਪੁੱਤ ਨਾਲੇ ਤੇਰੇ ਦੁੱਖ ਨੂੰ ਤਾਂ ਰੱਬ ਵੀ ਰੋਣ ਲੱਗ ਰਿਹਾ ਦੇਖ ਲਾ ਕਿਵੇਂ ਮੀਂਹ ਪਾਈ ਜਾਂਦਾ ਕਈ ਦਿਨ ਹੋ ਗਏ ਤੈਨੂੰ ਆਈ ਨੂੰ ਰੱਬ ਨੇ ਵੀ ਝੜੀ ਲਾ ਰੱਖੀ ਆ ਚੁੱਪ ਕਰ ਮੇਰੀ ਕੀ ਚੰਗਾ ਹਾਂ ਬਸ ਮੈਨੂੰ ਤਾਂ ਆਪ ਬਾਹਲਾ ਫਿਕਰ ਜਾ ਤੇਰਾ ਜਾ ਭੱਗ ਜਾ ਫਿਰ ਹਾਲ ਹਾਲ ਕਰੂਗਾ ਬਹਿ ਜਾ ਮੇਰੀ ਤਾਂ ਆਦਤ ਹੀ ਆ ਤੈਨੂੰ ਪਤਾ ਤਾਂ ਹੈਗਾ ਚੱਲ ਚੰਗਾ ਮੈਂ ਚੰਗਾ ਠੀਕ ਨਾਲੇ ਆ ਗੇਟ ਖੋਲ ਦੇ ਵੇ ਖੋਲਦੀ ਆ ਚੱਲ ਬੇ ਮੇਰੀ ਗੱਲ ਸੁਣ ਮੰਗੇ ਨਾਲੇ ਬੇ ਇਹਨੂੰ ਖਵਾ ਪਿਆ ਦੀ ਗੁੱਸ ਚੰਗਾ ਕੋਈ ਨਾ ਹੋਰ ਆਇਆ ਮਾਂਜਾ ਹੋਰ ਹੋ ਜਾਂਦਾ ਪੁੱਤ ਕੋਈ ਨਾ ਖਵਾ ਜਿਹੜੀ ਚੀਜ਼ ਕਹੋਗੀ ਉਹੀ ਖਵਾ ਦੀ ਜਵਾਖਾਂ ਵਾਲਾ ਮਤਾ ਹੈਗਾ ਮੇਰੀ ਧੀ ਦੇ ਨਾਲੇ ਚੱਲ ਮੰਮੀ ਤੂੰ ਬਾਲੀ ਫਿਕਰ ਨਾ ਕਰਿਆ ਕਰ ਮੇਰੀ ਕੋਈ ਨਹੀਂ ਕੁਛ ਖਾ ਪੀ ਆਉਂਗੀ ਮੈਂ ਚੱਲ ਕੋਈ ਨਾ ਪੁੱਤ ਫਿਕਰ ਤਾਂ ਹੁੰਦੀ ਆ ਮਾਂ ਬਾਪ ਨੂੰ ਜਾ ਵਗ ਜਾ ਧਿਆਨ ਨਾਲ ਜਾਈ ਨਾਲੇ ਮੈਨੂੰ ਨਾ ਤੂੰ ਜ਼ਿਆਦਾ ਫਿਕਰ ਕਰਦੀ ਤੂੰ ਨਾਲੇ ਵਗ ਚੱਲ ਜੇ ਇੰਨੀ ਉਹ ਤੈਨੂੰ ਬੇ ਵਗ ਜਾ ਹਾਏ ਦਿਨੋਂ ਦਿਲ ਜਾ ਘਬਰਾਈ ਜਾਂਦਾ ਮੇਰਾ ਵੀ ਇਹ ਕੰਜਰ ਮੰਗੇ ਦਾ ਸੁਭਾਅ ਵੀ ਬਾਪ ਤੇ ਗਿਆ ਗਾ ਕਿਵੇਂ ਬੋਲਦਾ ਦੀ ਚੜ ਚੜ ਕੇ ਤੂੰ ਨਾਲੇ ਵਗ ਚੱਲ ਚੱਲ ਵਗੇ ਗੇਟ ਲਾ ਲਾ ਹੁਣ ਮੰਗੇ ਗੱਡੀ ਰੋਕ ਰੇ ਉਹ ਕੀ ਹੋ ਗਿਆ ਮੈਂ ਕਿਹਾ ਰੋਕਣਾ ਤੂੰ ਬਸ ਲੈ ਰੋਕ ਲਾ ਤੈਨੂੰ ਮੈਂ ਨੀ ਕੋਈ ਦੁੜਪੇ ਦੁੜਪੇ ਜਾਣਾ ਠੀਕ ਹੈ ਮੈਨੂੰ ਕੁਛ ਨੀ ਹੋਇਆ ਲੈ ਫਿਰ ਉਰੇ ਕਾ ਤੁਰ ਕਾਈ ਹੈ ਗੱਡੀ ਮੈਂ ਤਾਂ ਪਿੰਡ ਜਾਣਾ ਦੇ ਕੇ ਆਪਦੇ ਘਰ ਮੈਨੂੰ ਨੀ ਪਤਾ ਮੈਂ ਤਾਂ ਪਿੰਡ ਲੈ ਕੇ ਚੱਲ ਓਹੋ ਤੂੰ ਬੌਲੀ ਹੋਈ ਆ ਆ ਹੁਣ ਸਵੇਰੇ ਦਾ ਦੇਖ ਕੀ ਹੋਇਆ ਉੱਥੇ ਜੋ ਕੁਛ ਮਰਜ਼ੀ ਹੋਇਆ ਵੇ ਮੈਨੂੰ ਨਹੀਂ ਪਤਾ ਮੈਂ ਤਾਂ ਜਾਣਾ ਓਏ ਤੂੰ ਪਾਗਲ ਨਾ ਬਣ ਉਹ ਬੁੜੀ ਵੜਨੇ ਦੇਊਗੀ ਹੁਣ ਅੰਦਰ ਕੀ ਕੁਛ ਤਾਂ ਉੱਥੇ ਹੋ ਕੇ ਹਟਿਆ ਮੈਨੂੰ ਨਹੀਂ ਪਤਾ ਦੇਖੀ ਬਾਪੂ ਜੀ ਉਹਨਾਂ ਨੂੰ ਇੰਨੀ ਖੁਸ਼ੀ ਹੋਈ ਸੀ ਜਦੋਂ ਮੈਂ ਗਈ ਸੀ ਘਰੇ ਦੇਖੇ ਜੀ ਮੇਰੇ ਆਉਣ ਤੋਂ ਉਹਨਾਂ ਦੇ ਮੂੰਹ ਨੂੰ ਓਏ ਫਿਰ ਹੁਣ ਮੈਂ ਕੀ ਕਰਾਂ ਦੱਸ ਲੱਗ ਗਈ ਇੱਥੇ ਡੁਸਕਣ ਮੈਨੂੰ ਨਹੀਂ ਪਤਾ ਮੈਂ ਤਾਂ ਪਿੰਡ ਲੈ ਕੇ ਚੱਲ ਨਾ ਨਾ ਮੈਂ ਨਹੀਂ ਲਿਜਾ ਸਕਦਾ ਉੱਥੇ ਵਾਧਾ ਵੱਧ ਜਾਊਗਾ ਮੈਂ ਜਾਂਦੀ ਨਹੀਂ ਮੈਂ ਤੋਰੀ ਬਹਿ ਜੂੰਗੀ ਉਹ ਬੌਲੀ ਨਹੀਂ ਬਣਿਆ ਕਰਦੇ ਭੈਣ ਮੇਰੀ ਏ ਹੁਣ ਆਪਾਂ ਦੱਸ ਉੱਥੇ ਕਿਹੜੇ ਮੂੰਹ ਨਾਲ ਜਾਵਾਂਗੇ ਕਿੰਨਾ ਦਾ ਉੱਥੇ ਕੁੱਤ ਕਲੇਸ਼ ਹੋਇਆ ਮੈਨੂੰ ਨਹੀਂ ਪਤਾ ਵੀਰੇ ਦੇਖੀ ਮੈਨੂੰ ਤਾਂ ਬਾਪੂ ਦੀ ਫਿਕਰ ਲੱਗੀ ਪਈ ਆ ਵਿਚਾਰਦੇ ਦੇਖੀ ਕਿੰਨਾ ਕੰਮ ਹੋ ਗਿਆ ਸੀ ਜਦੋਂ ਮੈਂ ਮੁੜ ਕੇ ਆਈ ਹਾਂ ਵਾਪਿਸ ਵੀਰੇ
मैं कहनी हाँ चल आप घर नहीं जाते पर बापू उन्होंने फोन करके ना बुला लें मिल जाएंगे आप पिंड जाके ना एक बार मिल आने बापू उन्होंने क्यों तू बौली बन दी उठे कुछ तो कुछ हो जाता कुछ नहीं होता देखिए आप बारो बार मिल लेंगे अंदर नहीं जाते चल पिंड दे तू दे दे फोन मैं कर देनी हाँ ना है देखता दाड़ी कर ली हूं हेलो हाँ ठीक है भाभी जी अच्छा बापू जी भाभी हाँ। कहनी मैं थोनू मिलन आना लै बोली अज तक कहते गई है तू अज तेन कौन घरे बड़न दे रही है दा दे चंडेल देख लो फिर घरे है बापू जी मेरा भी जी करता भाभी मिलन चल भाई चलिए फट फोन छेती दे चला ला गड्डी देखो किमे चाव चढ़या जान दी मरी तू चला ला हम छेती छेती ओ आगे खड़ जान के नहीं अपने तो पहले ही ओ जामांगे टाइम तो हुन लगू भाई ओ लीशु आ जा भाई तेरा ट्यूशन का टाइम हो रहा छड़ गया मां आ जा मैं लगा दे और चलो बापू जी वीरे नु मैं कहता वीरा कहंदा मैं बाद च आना कहता ठीक है कंजरी ने केड़े पुठे कम्मा च पाते सियाने ने सच्ची गल कही आ माड़ा आवे ना माड़ा जमे ना कहिंदे ओ गल हो गई आ जा कुड़े बह जा उरे इत्थे खड़ जा आ जाणगे चल देखदे आ उरा आ जा पुतुरले पासे आ जा देख निगाह मार के आने के ना उतना नहीं तेन कि लारा लाता ऐ दस पहले मेनू नहीं बापू जी आन गए मैनू भाभी ते विश्वास आ देखा भला मैं तो भाई कितने नहीं दी देगी वाले आते दस बापू जी फोन करके ना पूछा है चल ठीक ला भाई माड़ा मोटा हो फिर फोन कर ली होर की आ है दस वो भी कुड़ी बोलपना माधी आ भी दस है भी नहीं बनती हूँ तू ठीक है चल भाई चल